हाँ जी, सत श्री अकाल जी, सारिया स्वागत है नवे ब्लॉग दे विच। होप के तुम सब वधिया होवोगे। तो ब्लॉग की स्टार्टिंग अच्छ सवेरे सवेरे टाइम ना आती है, बस हुण जस्ट एडिटिंग करके हटिया मैं, तो ब्लॉग रेंडर हो चुके अपलोड तो ला देंगे। हुण रात नूं नहीं करी दा अपलोड, सवेरे सवेरे एडिटिंग करी दी उठ के, क्योंकि आप लेट ही अपलोड करना हुंदा। 3:43 अपना फिक्स टाइम है, ब्लॉग आ जांदा ठीक है, तो कई बार विचों मिस भी हो जाता। मौके पर टाइम 9 बज गए, तो बाहर वधिया धुप भी निकल आई है, घूम फिर के आने आ। पूरी मस्त धुप निकली, पर ठंडी ठंडी हवा वगंदी है, रौला। मैं क्या अच्छ पैली च गेड़ा मार के आने सवेरे सवेरे, नाले सैर हो जूगी। मोटर उगन लग गए थोड़े थोड़े, पंजा छे दिन च पूरे निकल आने। तो अज मैं सोचन दिया हीगा कि ट्रैक्टर ते केड़ी शो लाइए, तो दिमाग च एक शो आई तो है, अज मैं ट्राई करांगा बना के, जे बन गई मतलब कि वह कलर भी मैनू वधिया लग्या, तो उंज भी मतलब कि अपने को रिलेटिड कोई मॉडल है नहीं गा ठीक है, क्योंकि स्वराज भी अपने को है, भावें 855 है भावें कोई भी है, पर उन्हें रिलेटिड कोई मॉडल है नहीं गा अपने को। ट्राई करांगा मैं, फोटो वेखांगा पहला तो कि सौखी है औखी है किदां दा सिस्टम है, तो फिर उन्होंने ट्राई करके वेखांगे जे बन गई तां। तो बाकी रंग लियाने पैने एक दो, जिवें चैसी नूं भी करना पैना अड रंग जे वह मॉडल बनाया आपां, तो बाकी अगे लग जू तुहानूं पता। तो डाउन सीलिंग भी करांगे, छतरी लावांगे ठीक है, सारा कुछ बनाउणा सिरा जिहा। तो बाकी एम्प ते वहिंदे आ कि आपां 3D प्रिंट करके सबवूफर लाउणे आ जां जिवें फोटो कढ़ा के ला लाँगे, क्योंकि बथेरिया फोटो कढ़ा के भी ला रखे, वह भी सोहने लगते हैं। चलो देखांगे, तो मैं फुल ट्राई कर दिया कि आप जिवें 3D प्रिंटर का यूज़ ना ही करिए, कुछ भी ना बनाइए, कि ज़्यादातर सनबोर्ड का ही बनावा, पर एक मेन जिहड़ी हुक है वह आपां नूं करवाउणी पैणी प्रिंट, या फिर वेखांगे आपां प्लास्टिक PVC पाइप की बना लाँगे, तो क्योंकि वह फिर लोड पाउणा हुंदा उत्ते, तो हुक टुट जांदी दूजे दिन टुट्टी रहिंदी है, फिर वह भी कम औखा है। तो आ हुण छां आ गई, इत्थे ठंड लगेगी, बस चलते हैं घरे, जांदे नूं रोटी पक्की होनी है, खाने जाके। सेटअप दे विच ते ट्रैक्टर आ गया अपने सामने, इधर न्यूलैंड लंडा करके खिलार रखे, शो पता नहीं किनू दे आया, ते बाकी आ स्टीयरिंग पिया है, मेरी सलाह बनती आई चक ला, इन्हू कहांगा गवाच गया, सलंसर भी पिया है, न्यूलैंड का ही है समान वाला। तो बंपर की करते हैं तैयारी, पहले तो मैं बंपर लभदा कोई जो पिया हो प्लास्टिक का ठीक है, नहीं तो फिर सन बोर्ड का आप फ्रैश न्यू बंपर बनावांगे। पूरे 5 मिनट सोचने तो बाद मैं इस नतीजे पर पहुंचा कि पहला आप शो बनाने बंपर वाश लावे ठीक है, पहला हम शो के काम स्टार्ट कर लगा, मैं तो शो स्वराज की बना लगा, पहला मेरा मूड सी कुछ होर बना, पर हम स्वराज की बनावे फाइनल है, हम नहीं ज्यादा दिमाग लाना, तो करते काम स्टार्ट। आ चक्को बन गई जी ट्रैक्टर की शो, तो वैसे तो अजे सेंडिंग करने वाली पई आती, तो भाजी ने मैं आख्या कि नैट 12 बजे मैं मेज वेला कर दाँगा, तो मौके पर 2 मिनट पे है जी ठीक है, तो अपना काम डन हो चुके है, सेंडिंग तो आप साइड पर बह के भी कर लाँगे, उन्हें भी काम करना है, तो आ तो ही फर्क वेख लो दोवे च, एक आ चीज़ एक आ चीज़ ठीक है, ये दोवें मेन है ही है, तो बाकी फ्रंट तो वेख लो साइज का तुहानूं पता लग जूगा, एन ज़्यादा चौड़ी बनाई है मैं ठीक है, वो लंबा या भैड़ा लगता सीगा, तो हुण ठीक ठाक लगती शो, बाकी जो रंग हो जूगा फिर सिरा बन जूगी, तो उन्हें तो पहले सेंडिंग करांगे, तो उदो बाद आप रंग वाला काम भी करांगे अज ही ठीक है, क्योंकि की पता सुकन च टाइम लगे, या हो सकता कि रंग मैच ना करे, होर रंग लियाना पवे, एवं लेट होवांगे, तो आप नाल दी नाल ही काम स्टार्ट करांगे। हुण फिलहाल मैं चला पैली च ठीक है, डैडी नूं पानी दे के आना, तो आके फिर सेंडिंग करांगे। लो जी, शो तो हो गई अपनी रेडी बिल्कुल ठीक है, सेंडिंग वगैरह हो गई है, टेप भी मैं लाती है जिथे जिथे मतलब कि ग्रीन रंग नहीं करना आप, ते पर एक रौला मौके पर अपने को रंग है जोड़ा ग्रीन आ वाला है, आप थोड़ा डार्क चाहिए इदा का, पर अपने को वाला है, तो कदे मैं सोचदा करदा देखी जाऊगी, पर कदे सोचदा लै आईए जाके, हुण तो जाया भी नहीं जाना ठीक है, ये तो है नहीं गा कि हुण स्पैशल रंग लैन लई जावांगे ठीक है, तो वैसे तो अपने को बुरश वाला पिया रंग, पर बुरश है नहीं गा पंगा एक थोड़ा, हुण मैं इस शो दे ना ट्राई करदा रंग, इहदे ते मार के बहना रंग, फिर देखदे आं किदां दा लगदा, जे ते ठीक लग्गिया फिर आपां कर दांगे, नहीं तो फिर अज दा दिन रुकना पऊगा, या देखांगे जे गेड़ा लग्गिया किसे दा ते मंगवा लांगे आपां, पहले इहदे ते रंग करके बहने।
ਆ ਵੇਖ ਲਓ ਪੁਰਾਣੀ ਸ਼ੋਅ 'ਤੇ ਰੰਗ ਕਰਕੇ ਵੇਖਿਆ ਅਤੇ ਮੈਨੂੰ ਤਾਂ ਜਿਵੇਂ ਓਕੇ ਲੱਗਾ ਬਾਕੀ ਕੋਈ ਚੱਕਰ ਨਹੀਂ ਕਰ ਦਿੰਦੇ ਆਪਾਂ ਇਹਦੇ 'ਤੇ ਵੀ ਦੇਖੀ ਜਾਊਗੀ ਜੋ ਹੋਊਗਾ ਚੱਲ ਕਰਦੇ ਭਾਅ ਜੀ ਮੇਰੇ ਤੋਂ ਸਹੀ ਹੋਣ ਨਹੀਂ ਰਿਹਾ ਰੰਗ ਭਾਅ ਜੀ ਤੁਸੀਂ ਕਰਾਵਾਂਗੇ ਜੇ ਕੋਈ ਜਲੂਸ ਨਿਕਲ ਗਿਆ ਇਹਨੂੰ ਗਾਲਾਂ ਕੱਢਣ ਜੋਗੇ ਤਾਂ ਆਵਾਂਗੇ ਸਹੀ ਗੱਲ ਹੈ ਨਾ ਚੱਲ ਕਰਦੇ ਰੰਗ ਕਰ ਆ ਜਾ ਮਿੰਟ ਮਾਰ ਭੱਜ ਗਿਆ ਇਹਨੂੰ ਆਖਣ ਦਿਆ ਜਾ ਕੇ ਕੋਕ ਲੈ ਆ ਮੈਂ ਬਣਾਉਣ ਦਿਆਂ ਲੱਛਣ ਕਰਦਾ ਮੈਨੂੰ ਨਹੀਂ ਪਤਾ ਇੱਕ ਵਾਰੀ ਜਿਹੜੀ ਕਮਿਟਮੈਂਟ ਕਰਤੀ ਤੇ ਕਰਤੀ ਨਹੀਂ ਜਾਣਾ ਮਤਲਬ ਨਹੀਂ ਜਾਣਾ ਨਾ ਨਾ ਫੜ ਲਿਆ ਜਾਣਾ ਹੀ ਤਾਂ ਮੈਂ ਕੋਈ ਤੈਨੂੰ ਕੋਕ ਚ ਪਾ ਕੇ ਪੀ ਲੈਣਾ ਨਿੱਕੇ ਨਿੱਕੇ ਬ੍ਰੈਡ ਨੇ ਕੀ ਕਰਦੇ ਆ ਓਵਰ ਹੀਟ ਹੋ ਗਿਆ ਬੱਤ ਨੂੰ ਬੰਦ ਕਰ ਕੋਕ ਲੈ ਕੇ ਜਾ ਭਾਜਾ 2 ਲੀਟਰ ਵਾਲੀ ਫੜ ਲੈ ਕਿੱਧਰ ਗਏ ਬ੍ਰੈਡ ਕਿੱਧਰ ਗਏ ਉਤਲੀ ਸਾਈਡ ਚਿਪ ਗਈ ਕਰੀ ਕਰੀ ਉਹਨੂੰ ਥੱਲੇ ਕਰੀ ਢਾਣੀ ਨੂੰ ਤਲਵਾੜੇ 'ਚ ਸ਼ਿਫਟ ਕੀਤਾ ਜਾਵੇ ਓਏ ਐ ਨਹੀਂ ਹੋ ਗਏ ਬੰਦਾ ਭੱਜ ਗਿਆ ਕੋਈ ਰੋਜ਼ਾ ਰੋਜ਼ਾ ਕਰੀ ਰੱਖ ਦੇ ਗਰਮ ਕਰ ਜਾ ਭੱਜ ਕੇ ਫੜ ਲੈ ਮੈਂ ਨਹੀਂ ਜਾਂਦਾ ਪਾਸੇ ਹੋ ਜਾ ਮੈਂ ਫੜ ਕੇ ਰੱਖਿਆ ਹੁਣ ਲੱਛਣ ਨਾ ਫੜ ਕੇ ਰੱਖਿਆ ਜਾ ਫੜ ਲੈ ਯਾਰ ਹੱਥ ਤੇ ਪਾਸੇ ਕਰ ਲਾ ਰਹੇਗਾ ਫਿਰ ਨਹੀਂ ਮੈਂ ਨਹੀਂ ਜਾਂਦਾ ਜੀ ਯਾਰ ਮੈਂ ਜਾਂਦਾ ਹੀ ਨਹੀਂ ਮੈਂ ਕਹਤਾ ਜਾਏਗਾ ਤੇ ਆਪ ਜਾਏਗਾ ਯਾਰ ਤੇ ਨਹੀਂ ਜਾਂਦੇ ਸਾਲੀ ਕਿੱਥੇ ਆ ਓਏ ਰੁਕ ਜਾ ਕੱਢਣ ਦੇ ਰਾਹ ਵੀ ਦੱਸ ਦੇਣਾ ਰਾਹ ਮੈਨੂੰ ਪਤਾ ਮੈਂ ਦੱਸ ਦੇਣਾ ਬੁਲਟ ਲੈਣੀ ਨਾ ਗੱਡੀ ਨਾ ਟਰੈਕਟਰ ਓਏ ਨਾ ਯਾਰ ਮੰਗੇ ਲੈ ਵਿੱਚ ਖਰਾਬ ਹੋ ਜਾਣੇ ਪਏ ਪਏ ਪੱਟੀ ਨਾ ਲਾਇਆ ਮਰ ਲਾਇਆ ਚਮਚਾ ਕਿੱਧਰ ਗਿਆ ਆ ਮੰਮੀ ਨੂੰ ਦੇ ਗਿਆ ਜਾ ਤੂੰ ਜਾ ਪਹਿਲਾਂ ਕੋਕ ਲੱਗਿਆ ਨਾ ਮੈਂ ਬਣਾਉਂਦਾ ਹੁਣ ਜਾ ਕੋਕ ਲੱਗਿਆ ਮੈਂ ਨਹੀਂ ਜਾਂਦਾ ਜੁੰਦਾ ਪਹਿਲਾਂ ਤੁਰ ਜਾ ਮੰਮੀ ਦੇ ਗਿਆ ਪਹਿਲਾਂ ਜਾ 5 ਮਿੰਟ ਲੱਗਣੇ ਆ ਅੱਛਾ ਜਾ ਯਾਰ ਤੇ ਨਹੀਂ ਜਾਂਦੇ ਇੱਕ ਹੱਥ ਨਾਲ ਬੰਦ ਹੋ ਜੂਗਾ ਹੋਊਗਾ ਹੁੰਦਾ ਕਿਉਂ ਨਹੀਂ ਅਜੇ ਵੀ ਓਵਰ ਹੀਟ ਫੋਨ ਦੇ ਯਾਰ ਬੰਦ ਚੱਲਣ ਦੇ ਤੈਨੂੰ ਕੀ ਕਹਿੰਦਾ ਜ਼ਿਆਦਾ ਗਰਮ ਹੋ ਜੂਗਾ ਓਏ ਮੂਰਖੇ ਤੂੰ ਚੱਲ ਹੁਣ ਬਸ ਤਾਂ ਸੋਸ ਘੋਲੀ ਜਾਂਦੇ ਵਿੱਚ ਚੱਲ ਗਿਆ ਮੈਂ ਨਹੀਂ ਜਾਂਦਾ ਫੜ ਲਿਆ ਹਾਂ ਸਾਰਿਆਂ ਨੇ ਖਾ ਲਿਆ ਸਾਰਿਆਂ ਨੇ ਕੀ ਮੰਮੀ ਨੇ ਤੇ ਭਾਜੀ ਨੇ ਖਾ ਲਿਆ ਡੈਡੀ ਘਰੇ ਆਇਆ ਨੀਗਾ ਟਰੈਕਟਰ ਲੈ ਕੇ ਗਏ ਕਿਤੇ ਉਹ ਆ ਜਾਣਗੇ ਉਦੋਂ ਬਣਾ ਦਾਂਗੇ ਤੇ ਇੱਧਰ ਆਪਣਾ ਚੱਲਣ ਦਿਆ ਆਪਣਾ ਸਟੋਕ ਫੁੱਲ ਕਰ ਲਈਏ ਆਹ ਆਪਣੇ ਲਈ ਹੋਈ ਹੈ ਸਾਰਾ ਅਤੇ ਬਾਕੀ ਡੈਡੀ ਲਈ ਅਜੇ ਇਹਦੇ 'ਚ ਪਿਆ ਨਹੀਂ ਟਰਾਲਾ ਪਾਸੇ ਕਰ ਲਾਂਗੇ ਲਓ ਜੀ ਸ਼ੂਟਿੰਗ ਦਾ ਪਲਾਨ ਬਣ ਗਿਆ ਸਮਾਨ ਬਾਹਰ ਲੈਣ ਦਾ ਆਪਾਂ ਹੈ ਉਹ ਖਿੱਚ ਲੂ ਆਰਾਮ ਨਾਲ ਐਡਾ ਬੜਾ ਜੇ ਝੋਟਾ ਖਿੱਚ ਸਕਦਾ ਫਿਰ ਕੋਈ ਵੀ ਖਿੱਚ ਸਕਦਾ ਉਹ ਕਸਮ ਸਹੀ ਤੇ ਬੁਰੇ ਆਏ ਵੀ ਅਤੇ ਸਮਾਨ ਚੱਕ ਲਈਏ ਵੇਟ ਥੋੜ੍ਹਾ ਜਿਹਾ ਜੀਪ 'ਤੇ ਰੱਖਣ ਲਈ ਬਾਕੀ ਆਪਣੇ ਝੋਟੇ ਦੀ ਸ਼ੋਅ ਠੀਕ ਹੈ ਸੁੱਕ ਗਈ ਹੈ ਅਤੇ ਵੀਡੀਓ ਸ਼ੂਟ ਕਰਕੇ ਰਾਤ ਨੂੰ ਇਹਨੂੰ ਕਰਾਂਗੇ ਆਪਾਂ ਮਤਲਬ ਕਿ ਜਿਹੜੀ ਟੇਪ ਲਾਈ ਹੈ ਉਹ ਲਾ ਦਾਂਗੇ ਅਤੇ ਬਾਕੀ ਦੇਖਾਂਗੇ ਕਿੱਦਾਂ ਦੀ ਲੱਗਦੀ ਹੈ ਲੁੱਕ ਵਿਖਾ ਦਾਂਗਾ ਤੁਹਾਨੂੰ ਰਾਤ ਨੂੰ ਅਤੇ ਮੈਂ ਵੇਟ ਚੱਕ ਲਾਂ ਅਤੇ ਸ਼ੂਟਿੰਗ ਕੰਪਲੀਟ ਕਰ ਲਈ ਆਪਾਂ ਦਾ ਫਰਕ ਹੈ ਤੇਰੇ ਮੇਰੇ ਫੋਨ ਦੇ ਕੈਮਰਾ ਕੁਆਲਿਟੀ ਦਾ ਤੂੰ ਰੁਕ ਜਾ ਮੈਨੂੰ ਲਿਆਉਣ ਦੇ ਤੂੰ ਆਣਾ ਨਵਾਂ ਕੀ ਫੋਨ ਹੈ ਕੋਈ ਨਹੀਂ ਫਿਰ ਵੇਖਾਂਗੇ ਵੇਖ ਲਓ ਇੱਕ ਦੂਜੇ ਨੂੰ ਚਲੋ ਅੰਦਰ ਚੱਲਦੇ ਆਪਾਂ ਪਹਿਲਾਂ ਪੈਲੀ ਚੱਕ ਲੈਂਦੇ ਇਤਿਹਾਸ ਗਵਾ ਰਿਹਾ ਕਿ ਅਸੀਂ ਸ਼ੂਟਿੰਗ ਸ਼ੁਰੂ ਕੀਤੀ ਹੋਵੇ ਨਹੀਂ ਸ਼ੂਟਿੰਗ ਅਸੀਂ ਸ਼ੁਰੂ ਕੀਤੀ ਹੋਵੇ ਤੇ ਪ੍ਰੋਪਰ ਪੂਰੀ ਹੋ ਗਈ ਹੋਵੇ ਅੱਜ ਫਿਰ ਨਹੀਂ ਹੋਈ ਵਿੱਚ ਹੀ ਰਹਿ ਗਿਆ ਕੰਮ ਉਹ ਖੜੀ ਜੀ ਜੀਪ ਤੇ ਲੈ ਜਾ ਯਾਰ ਇੱਕ ਚੀਜ਼ ਤਾਂ ਆ ਲੈ ਰਿਮੋਟ ਲੈ ਜਾ ਰਿਮੋਟ ਤੇ ਲੈ ਜਾ ਤੇ ਹੁਣ ਸ਼ਾਇਦ ਪੈਲੀ ਚ ਚੱਲੀਏ ਕੋਈ ਕੰਮ ਕੁੰਮ ਕਰਨਾ ਮਤਲਬ ਕਿ ਗੁੱਠਾ ਗੋਡਣ ਵਾਲੀਆਂ ਪਈਆਂ ਉਹਨੂੰ ਕਹਿਣ ਦਿਆ ਸੀਗਾ ਮੈਂ 4 ਵਜੇ ਦਾ ਆਖਣ ਦਿਆ ਚੱਲੀਏ ਚੱਲੀਏ ਕਹਿੰਦਾ ਨਹੀਂ ਪਹਿਲਾਂ ਵੀਡੀਓ ਸ਼ੂਟ ਕਰਾਂ ਫਿਰ ਚੱਲਾਂਗੇ ਹੁਣ ਹਨੇਰਾ ਹੋਣ ਵਾਲਾ 6 ਵਜਣ 'ਚ 10 ਮਿੰਟ ਰਹਿ ਗਏ ਬਸ ਅਤੇ ਦੇਖਦੇ ਹਾਂ ਜਾਣਾ ਨਹੀਂ ਜਾਣਾ ਕਹਿ ਤਾਂ ਦਿੱਤਾ ਬਾਕੀ ਲੱਗ ਜੂ ਪਤਾ ਸਮਾਨ ਚੱਕਦੇ ਹਾਂ ਚੱਲਦੇ ਹਾਂ ਅਤੇ ਆਪਣੇ ਝੋਟੇ ਦੀ ਅਨਬੋਕਸਿੰਗ ਕਰਦੇ ਹਾਂ ਸ਼ੋਅ ਦੀ ਉਹ ਜਿਹੜੀ ਟੇਬਲ ਆ ਰੱਖੀ ਉਹਨੂੰ ਪੱਟ ਕੇ ਵਹਿੰਦੇ ਹਾਂ ਕਿੱਦਾਂ ਦੀ ਲੁੱਕ ਆਉਂਦੀ ਹੈ ਜੇ ਨਾ ਸੂਤ ਆਇਆ ਤਾਂ ਆਪਾਂ ਫਿਰ ਨਵਾਂ ਝੋਟਾ ਬਣਾ ਦਾਂਗੇ ਨਵੀਂ ਸ਼ੋਅ ਬਣਾ ਦਾਂਗੇ ਮਤਲਬ ਉਹ ਝੋਟਾ 'ਤੇ ਵੀ ਰਹਿਣਾ ਸ਼ੋਆਂ ਜਿੰਨੀ ਮਰਜ਼ੀ ਬਦਲੀ ਜਾਓ ਚਲੋ ਚੱਕ ਲਈਏ ਸਮਾਨ ਪਹਿਲਾਂ ਘਰੋਂ ਤੁਰੇ ਸੀਗੇ ਜਾ ਕੇ ਜਿਵੇਂ ਗੁੱਠਾ ਗੋਡਣ ਵਾਲੀਆਂ ਜਾ ਕੇ ਗੋਡਾਂਗੇ ਅਤੇ ਟਰੈਕਟਰ ਚੱਲਣ ਦਿਆ ਸੀਗਾ ਜੀ ਟਰੈਕਟਰ ਕੋਲ ਹੀ ਆ ਗਏ ਡੈਡੀ ਨੂੰ ਘਰੇ ਭੇਜਤਾ ਗਾਂ ਚੋਣ ਲਈ ਅਤੇ ਆਪ ਇਹਦੇ ਟਰੈਕਟਰ ਚਲਾਉਣ ਲੱਗ ਗਿਆ ਹੁਣ ਲਓ ਜੀ ਆ ਗਏ ਆਪਾਂ ਅਤੇ ਸ਼ੋਅ ਤੁਸੀਂ ਵੇਖ ਲਓ
ਸੁੱਕ ਗਈ ਹੈ, ਬਾਕੀ ਹੁਣ ਇਹਦੇ ਮੈਂ ਪੱਟਣਾ ਜਿਹੜੀ ਟੇਪ ਲਾ ਰੱਖੀ ਹੈ ਅਤੇ ਉਦੋਂ ਬਾਅਦ ਦੇਖਦੇ ਹਾਂ ਕਿੱਦਾਂ ਦੀ ਲੁੱਕ ਆਉਂਦੀ ਹੈ। ਟਰੈਕਟਰ 'ਤੇ ਧਰ ਕੇ ਬਹਿੰਦੇ ਹਾਂ, ਪੁਰਾਣੀ ਪੱਟ ਦੀਏ, ਇੱਕ ਹੱਥ ਨਾਲ ਪੱਟੀਣੀ ਨਹੀਂ, ਦੋਵਾਂ ਨਾਲ ਹੀ ਪੱਟਾਂਗਾ। ਲਓ ਜੀ, ਕਰੋ ਚੈੱਕ ਆਪਣੇ ਝੋਟੇ ਦੀ ਨਵੀਂ ਸ਼ੋਅ। ਇਹ ਤਾਂ ਅਜੇ ਇੰਨੀ ਬਣੀ ਹੈ, ਬਾਕੀ ਜਦੋਂ ਸਾਰਾ ਤਿਆਰ ਹੋ ਗਿਆ ਨਾ, ਜਿਵੇਂ ਪ੍ਰੋਪਰ ਰੰਗ ਹੋ ਗਿਆ, ਜਿੱਥੇ ਜਿੱਥੇ ਜਿਹੜਾ ਵੀ ਰੰਗ ਕਰਨਾ, ਬੰਪਰ ਲੱਗ ਗਿਆ, ਫਿਰ ਲੱਗੂਗਾ ਸਿਰਾ ਮੇਰੇ ਖਿਆਲ ਨਾਲ ਤਾਂ। ਠੀਕ ਹੈ, ਮੈਨੂੰ ਤਾਂ ਹੁਣੇ ਹੀ ਸਿਰਾ ਲੱਗਣ ਲੱਗ ਗਿਆ। ਬਾਕੀ ਸਵੇਰੇ ਕਰਾਂਗੇ ਆਪਾਂ ਇਹਦੇ ਐਂਪ 'ਤੇ ਅਤੇ ਛੱਤਰੀ 'ਤੇ ਕੰਮ। ਠੀਕ ਹੈ, ਡਾਊਨ ਸੀਲਿੰਗ ਕਰਕੇ ਅਤੇ ਸਾਰਾ ਉਹਨੂੰ ਡਨ ਕਰਾਂਗੇ। ਛੱਤਰੀ ਮੈਂ ਇੱਥੇ ਕਿਤੇ ਰੱਖੀ ਸੀ ਯਾਰ, ਪਤਾ ਨਹੀਂ ਕਿੱਧਰ ਰੱਖਤੀ ਹੁਣ। ਚਲੋ ਕੋਈ ਨਹੀਂ, ਸਵੇਰੇ ਹੀ ਲੱਭਾਂਗੇ ਹੁਣ। ਠੀਕ ਹੈ, ਹੁਣ ਤਾਂ ਵੈਸੇ ਵੀ ਨਹੀਂ ਕੰਮ ਹੋਣਾ ਅਤੇ ਟਾਈਮ ਮੌਕੇ 'ਤੇ 8 ਵੱਜ ਗਏ ਆ, ਅਤੇ ਟਰਾਈ ਕਰਾਂਗਾ ਅੱਜ ਮੈਂ ਐਡੀਟਿੰਗ ਕਰਕੇ ਹੀ ਸੋਵਾਂ, ਕਿਉਂਕਿ ਫਿਰ ਸਵੇਰੇ ਕੰਮ ਹੁੰਦਾ ਕੋਈ ਨਾ ਕੋਈ, ਅਤੇ ਐਡੀਟਿੰਗ ਫਿਰ ਲੇਟ ਹੋ ਜਾਂਦਾ ਕੰਮ। ਅਤੇ ਅੱਜ ਦਾ ਮੇਨ ਮਕਸਦ ਮੇਰਾ ਇਹੀ ਸੀਗਾ ਕਿ ਟਰੈਕਟਰ ਦੀ ਸ਼ੋਅ ਬਣ ਜੇ ਬਸ ਕਿਸੇ ਤਰ੍ਹਾਂ। ਠੀਕ ਹੈ, ਅਤੇ ਉਹ ਬਹੁਤ ਵਧੀਆ ਬਣ ਗਈ। ਅਤੇ ਵਲੋਗ ਆਪਣਾ ਫਿਰ ਇੱਥੇ ਐਂਡ ਕਰਦੇ ਹਾਂ। ਅੱਜ ਵਾਲਾ ਵਲੋਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਜੇ ਵਲੋਗ ਚੰਗਾ ਲੱਗਾ ਹੋਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਜੇ ਚੈਨਲ ਦੇ ਨਵੇਂ ਹੋ ਤਾਂ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਫਿਰ ਨੈਕਸਟ ਵਲੋਗ ਦੇ ਵਿੱਚ, ਟੇਕ ਕੇਅਰ, ਬਾਏ ਬਾਏ।